बहुत बहुत स्वागत है सारे दर्शकों का साढ़े खास प्रोग्राम पंजाब इस वेले दे विच। आज फिर असी लैके हाज़र होए हैं इस प्रोग्राम दे विच पंजाब दियां प्रमुख सियासी खबरां ते विचार चर्चा। स्टूडियो विच मेरे नाल मौजूद ने सीनियर पत्रकार विजय मौर्या साहब, बहुत बहुत स्वागत है सर तुहाडा। सब तो पहला गल करते हैं सिमरजीत बैंस की प्रैस कॉन्फ्रेंस की, जलंधर विखे जी प्रैस कॉन्फ्रेंस उन्होंने की है बिजली के मुद्दों लैके, खास तौर पर पंजाब सरकार का घिराव किया। सिमरजीत बैंस उन्होंने पंजाब सरकार से इल्जाम लगाए ने कि बिजली के वध बिल आउण करके 32,000 मीटर बिजली का जिहड़ा उह कट्टिया गया। मौर्या साहब, इन्हां इल्जामां नूं किवें देखदे हो ते नाल दी नाल बिजली समझौतियां नूं लैके भी सिमरजीत बैंस ने पंजाब सरकार का घिराव किया है। जी जगदीश जी, बिजली का मुद्दा बहुत गर्म इस टाइम पंजाब दे विच, क्योंकि पंजाब सरकार ने अकाली दल बीजेपी की जिहड़ी सरकार सीगी 2017 तों पहलां, उन्होंने जिहड़े पंजाब विच प्राइवेट थर्मल प्लांट लगे से उन्होंने तो जिहड़ी बिजली लिती सी, उन्होंने समझौते जिहड़े कीते सीगे, उन्होंने समझौतियां दे तहत जिहड़ी बिजली दे रेट वधे ने, ऐसा आरोप पंजाब सरकार ने लाया कि ये समझौते गलत किए गए और जिहदे करके लोगों को अज महंगी बिजली देनी पै रही है। और इसी करके हुण भी जिहड़े बिल आए ने बड़े ज़्यादा आए ने, लोगों के लोग बड़े नाराज़ ने, और इस नूं लैके अकाली दल ने भी जिहड़ा हुणी विधानसभा सैशन खत्म होया सी उत्थे बड़ा हंगामा किया सीगा भी सरकार लोगों नूं गुमराह करके आई है और उन्हें कुछ नहीं किया, लोगों नूं जिहड़ी है महंगी बिजली मिल रही है। आम आदमी पार्टी ने अकाली दल और बीजेपी नूं दोनों नूं घेरिया सीगा कि अकाली दल ने समझौते किए सीगे और जिस तरह नाल समझौते किए गए उहदे नाल पंजाब दे लोगों नूं नुकसान होया। और कैप्टन अमरिंदर सिंह ने वादा किया सीगा जदों साडी सरकार आएगी पंजाब दे विच ते असीं इह समझौते रद्द करांगे, जबकि 3 साल बीत गए समझौते रद्द नहीं होए और लोगों नूं महंगी बिजली मिल रही है। तुहानूं मैं दस दिंदा वी इह आखिरकार समझौते च की प्रॉब्लम आ रही है। जिहड़ा बिजली एग्रीमेंट होया सीगा उहदे च इह सीगा, जिहड़ा कोला बिहार या झारखंड तों पंजाब दे विच आना सी थर्मल प्लांटां दे विच जिहड़ा कोला पाया जांदा बाद च जिहदे नाल बिजली बनदी है, उहदे विच जिहड़ा कोला आना हैगा उहदी जिहड़ी ढुलाई है, मतलब कि जिहड़ा दा खर्चा, रेल खर्चा, जिहदे नाल भी ट्रांसपोर्टेशन दा खर्चा है, उहदा कोई एक पक्के तौर ते नहीं लिखिया सी भी कौन उहदा जिहड़ा किराया, मतलब कि कौन बंदा उह किराया दऊगा। उह किराए दा जो भी विच सीगा उस नूं लै के 500 करोड़ दे आस पास दस्सिया जा रहा है कि जिहड़ा उह बंदा हैगा फिलहाल पहले साल दे लई, उह पंजाब दे लोकां ते पाया गया कि इह लोकी देण जिहड़ा ढुलाई दा कोला। हुण इहदी गल इह आउंदी है जिहड़ा भी बंदा कोई समान, कोई मान लो कोई दुकानदार है, वह जो दुकान का समान अपना बेचता है वह सारे खर्चे है जिहड़ी कि दुकान का कोई भी मटीरियल बेचता तो उहदे विच सारा पाया हुंदा, यानी कि मान लो कोई 10 रुपए की चीज़ है तो उहदे खर्चे ट्रांसपोर्ट से सारा कुछ जो भी है उहदे च ही हुंदा। 10 रुपए की चीज़ तुसीं 10 रुपए च बेचोगे या तुसीं जो अपना प्रॉफिट है मान लो 7 रुपए तुहानूं पिछे पई तो 10 रुपए की चीज़ बेचती 3 रुपए तुसीं प्रॉफिट खड़ लिया, पर इत्थे ये होया 10 की बजाय 15 रुपए जो चीज़ वो बंदा बेच रहा। तो ये जिहड़ा पावर प्लांट दे विच इस तरह नाल मामला आया और इस नूं लैके ही प्रॉब्लम चल रही है। कैप्टन अमरिंदर सिंह सरकार इस मामले पूरी तरह फसी पई है, सरकार नूं इस मामले दे विच लोगों नूं राहत देने की लोड़ है और इसी नूं मुद्दे नूं लैके जिहड़े सिमरजीत सिंह बैंस ने लोक इंसाफ पार्टी दे प्रेजिडेंट और MLA ने जिहड़े उन्होंने अज्ज प्रैस कॉन्फ्रेंस की तो उन्होंने कहा तकरीबन 61,000 लोग जिन्हां दे 40,000 तो उपर दे बिल आए हैं और जदों बिल जमा नहीं होए तो सरकार दे जिहड़े पावर बिजली महकमा है उन्हें बिजली दे कनैक्शन लोगों के कटते, उन्होंने कामकार बंद हो गया, लोगों को बड़ी परेशानी हो रही है। तो इस करके जिहड़ा सारा प्रॉब्लम आई है उन्हों का आरोप है कि पंजाब सरकार कैप्टन अमरिंदर सिंह जो होणियां ने इहदे च लापरवाही वरती है और ये जिहड़ा जबर हो रहा है ये वह सहन नहीं करेंगे ते ना ही लोगों को इदा की प्रॉब्लम च आन देंगे। वो लोगों के इस मुद्दे को लैके कचहरी में जाएंगे, भाव कि वह सरकार के खिलाफ ने और उन्होंने ऐलान किया है कि जे ये सारा जिहड़ा एग्रीमेंट है छेती तो छेती रद्द ना किया गया तो वह एक बहुत बड़ा अंदोलन छेड़नगे और सरकार का घिराव भी करेंगे, प्रदर्शन भी करेंगे और जो भी ये मामला हो सकता है उहदा वो करनगे। और उन्होंने यह भी किया कि जिहड़े पैसे बनते ने सरकारी अदारियां दे विच लगभग 22,000 करोड़ रुपया उन्होंने कहा भी ये पेंडिंग पिया वह भी सरकार रिकवरी करावे और लोगों को राहत देवे। जी मौर्या साहब, पंजाब सरकार दे 3 साल पूरे हो गए कैप्टन अमरिंदर सिंह की सरकार दे, एक पासे
ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਆਪਣੇ ਮੰਤਰੀ ਕੈਪਟਨ ਦੇ ਖਿਲਾਫ ਸਵਾਲ ਚੁੱਕ ਰਹੇ ਨੇ। ਉਹਨਾਂ ਦੀ ਸਰਕਾਰ ਦੇ ਕੀਤੇ ਵਾਅਦੇ ਨੂੰ ਲੈ ਕੇ ਘਿਰਾਓ ਹੋ ਰਿਹਾ। ਸ਼੍ਰੋਮਣੀ ਅਕਾਲੀ ਦਲ ਅਤੇ ਬਾਕੀ ਵਿਰੋਧੀ ਧਿਰ ਆ ਜਿਹੜੇ ਉਹਨਾਂ ਵੱਲੋਂ ਵੀ ਇਲਜ਼ਾਮ ਲਗਾਏ ਜਾ ਰਹੇ ਨੇ। 3 ਸਾਲਾਂ ਦੇ ਸਫ਼ਰ ਨੂੰ ਕਿਵੇਂ ਦੇਖਦੇ ਹੋ? ਪੰਜਾਬ ਸਰਕਾਰ ਕਿੰਨਾ ਕੁ ਕਾਮਯਾਬ ਹੋਈ ਹੈ ਆਪਣੇ ਵਾਅਦੇ ਪੂਰੇ ਕਰਨ ਦੇ ਵਿੱਚ? ਦੇਖੋ ਜਗਦੀਸ਼ ਜੀ, ਜਦੋਂ ਇਹ ਸਰਕਾਰ ਆਈ ਸੀ ਅੱਜ, ਵੈਸੇ ਪਹਿਲਾਂ ਮੈਂ ਤਾਂ ਜਿਹੜੀ ਗੱਲ ਮੇਨ ਕਿ ਅੱਜ ਕੈਪਟਨ ਅਮਰਿੰਦਰ ਸਿੰਘ ਦਾ ਜਨਮ ਦਿਨ ਹੈ ਅਤੇ ਉਹ 78 ਸਾਲ ਦੇ ਹੋ ਗਏ ਹੈ, ਅਤੇ ਉਹਨਾਂ ਨੂੰ ਅੱਜ ਰਾਹੁਲ ਗਾਂਧੀ, ਨਰਿੰਦਰ ਮੋਦੀ, ਪੰਜਾਬ ਸਰਕਾਰ ਦੇ ਮੰਤਰੀ ਵਿਜੇ ਇੰਦਰ ਸਿੰਗਲਾ ਸਮੇਤ ਵਿਜੇ ਸਾਂਪਲਾ ਜਿਹੜੇ ਬੀਜੇਪੀ ਦੇ ਪ੍ਰੈਜ਼ੀਡੈਂਟ ਵੀ ਰਹਿ ਚੁੱਕੇ ਅਤੇ ਰਾਜ ਮੰਤਰੀ ਵੀ ਸੈਂਟਰ ਦੇ ਵਿੱਚ ਰਹਿ ਚੁੱਕੇ ਨੇ, ਉਹ ਉਹਨਾਂ ਨੇ ਸਾਰਿਆਂ ਨੇ ਵਧਾਈ ਦਿੱਤੀ ਹੈ। ਔਰ ਇਸ ਮੌਕੇ 'ਤੇ ਮੈਂ ਇੱਕ ਗੱਲ ਹੋਰ ਦੱਸਾਂ ਕਿ ਨਰਿੰਦਰ ਮੋਦੀ ਦਾ ਇਹ ਟਵੀਟ ਵੀ ਆਇਆ, ਉਹਨਾਂ ਨੂੰ ਬਰਥਡੇ ਦਾ ਉਹਨਾਂ ਨੂੰ ਇੱਕ ਮੈਸੇਜ ਦਿੱਤਾ ਉਹਨਾਂ ਨੇ, ਜਿਹੜਾ ਕਿ ਬਿਲਕੁਲ ਇੱਕ ਆਪਣੇ ਤਰ੍ਹਾਂ ਦਾ ਨਵਾਂ ਕਹਿ ਸਕਦੇ ਹੋ ਕਿ ਇੱਕ ਉਹਨਾਂ ਨੇ ਜਿਹੜਾ ਸੰਦੇਸ਼ ਦੇ ਕੇ ਕਿਤੇ ਨਾ ਕਿਤੇ ਇੱਕ ਬਹੁਤ ਅੱਛਾ ਮੈਸੇਜ ਦਿੱਤਾ ਸਾਰਿਆਂ ਨੂੰ ਕਿ ਭਾਵੇਂ ਪਾਰਟੀਆਂ ਅੱਡ ਅੱਡ ਨੇ, ਲੇਕਿਨ ਐਜ਼ ਅ ਸੂਬੇ ਦੇ ਚੀਫ ਮਿਨਿਸਟਰ ਔਰ ਉਹਨਾਂ ਦੇ ਹੋ ਸਕਦਾ ਕਿ ਕੋਈ ਪਰਸਨਲ ਰਿਲੇਸ਼ਨ ਵੀ ਰਹੇ ਹੁਣ ਕੈਪਟਨ ਨਾਲ, ਤਾਂ ਕਰਕੇ ਵੀ ਸ਼ਾਇਦ ਉਹਨਾਂ ਨੇ ਉਹਨਾਂ ਨੂੰ ਵਧਾਈ ਸੰਦੇਸ਼ ਭੇਜਿਆ। ਔਰ ਜਿਹੜੀ ਤੁਸੀਂ ਹੁਣ ਗੱਲ ਕੀਤੀ ਸਰਕਾਰ ਦੀ ਗੱਲ ਹੈ, ਦੇਖੋ ਇਹ ਸਰਕਾਰ ਜਦੋਂ ਆਈ ਸੀ, ਇਹ ਸਰਕਾਰ ਨੇ ਬੜੇ ਵੱਡੇ ਵੱਡੇ ਵਾਅਦੇ ਕਰਤੇ, ਜਿਹੜਾ ਮੈਨੂੰ ਲੱਗ ਰਿਹਾ ਕਿ ਉਹਦੇ ਲਈ ਬਹੁਤ ਜ਼ਿਆਦਾ ਫਿਲਹਾਲ ਉਹੀ ਨੁਕਸਾਨ ਸਾਬਿਤ ਹੋ ਰਿਹਾ, ਉਹਦਾ ਭਾਰ ਬੜਾ ਵੱਧ ਗਿਆ। ਇਹ ਸਰਕਾਰ ਜਦੋਂ ਆਈ ਸੀ, ਉਹਨਾਂ ਨੇ ਕਿਹਾ ਸੀ ਅਸੀਂ ਕਿਸਾਨਾਂ ਦਾ ਕਰਜ਼ ਮਾਫ ਕਰਾਂਗੇ, ਔਰ ਜਦੋਂ ਇਹ ਵਾਅਦਾ ਕੀਤਾ ਗਿਆ ਸੀ ਉਦੋਂ ਇਹ ਕਿਹਾ ਗਿਆ ਸੀ ਸਾਰਾ ਕਰਜ਼ ਮਾਫ ਕਰਾਂਗੇ। ਔਰ ਉਸ ਤੋਂ ਇਲਾਵਾ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਬੇਰੁਜ਼ਗਾਰੀ ਦੀ ਸਮੱਸਿਆ, ਅਤੇ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਅਸੀਂ ਘਰ ਘਰ ਨੌਕਰੀ ਦੇਵਾਂਗੇ, ਔਰ ਪੰਜਾਬ ਜਿਹੜਾ ਕਿ ਨਸ਼ੇ ਦੀ ਦਲਦਲ 'ਚ ਆ ਗਿਆ ਸੀਗਾ, ਉਹਦੇ ਬਾਰੇ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦਾ ਜਿਹੜਾ ਹੱਥ 'ਚ ਫੜ ਕੇ ਸਹੁੰ ਖਾਧੀ ਸੀ ਕਿ ਅਸੀਂ ਨਸ਼ੇ ਦੀ ਕਮਰ ਜਿਹੜੀ ਆ ਤੋੜ ਦਾਂਗੇ ਜਲਦੀ ਤੋਂ ਜਲਦੀ। ਲੇਕਿਨ ਅੱਜ 3 ਸਾਲ ਹੋ ਗਏ ਹੈ, ਨਸ਼ੇ ਨੂੰ ਜੋ ਇਹ ਜ਼ਰੂਰ ਹੈ ਕਿ ਕੁਛ ਠੱਲ ਜ਼ਰੂਰ ਪਈ ਹੈ ਔਰ ਉਹਦਾ ਨੈਟਵਰਕ ਤੋੜਨ 'ਚ ਟਾਈਮ ਲੱਗ ਰਿਹਾ, ਪਰ ਇਹ ਹੈ ਕਿ ਹਜੇ ਪੂਰੀ ਤਰ੍ਹਾਂ ਜਿਹੜਾ ਨਸ਼ੇ ਦਾ ਨੈਕਸਸ ਹੈ ਜਿਹੜਾ ਪੂਰੀ ਤਰ੍ਹਾਂ ਤੋੜਿਆ ਨਹੀਂ ਜਾ ਸਕਿਆ। ਇਸ ਕਰਕੇ ਹਜੇ ਵੀ ਪੰਜਾਬ ਦੀ ਜਿਹੜੀ ਜਵਾਨੀ ਹੈ ਉਹਦੇ ਵਿੱਚ ਕਈ ਮੁੰਡੇ ਜਿਹੜੇ ਕਹਿ ਸਕਦੇ ਹੋ ਕਿਤੇ ਨਸ਼ੇ 'ਚ ਫਸੇ ਫਿਰਦੇ ਆ ਔਰ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ, ਪਰਿਵਾਰਾਂ ਦਾ ਬੜਾ ਨੁਕਸਾਨ ਹੋ ਰਿਹਾ। ਸਰਕਾਰ ਨੂੰ ਇਹਦੇ 'ਤੇ ਹੋਰ ਗੰਭੀਰਤਾ ਨਾਲ ਔਰ ਪੁਲਿਸ ਨੂੰ ਬੜੇ ਐਕਟਿਵ ਹੋ ਕੇ ਜਿਹੜੇ ਨਸ਼ਾ ਸਪਲਾਈ ਕਰਦੇ ਨੇ, ਜਿਹੜੇ ਵੱਡੇ ਡਰੱਗ ਤਸਕਰ ਨੇ, ਉਹਨਾਂ 'ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਸੁੱਟਣ ਦੀ ਲੋੜ ਹੈ। ਇਹ ਜਿਹੜੇ ਛੋਟੇ ਮੋਟੇ ਤਸਕਰ ਨੇ ਉਹ ਜ਼ਰੂਰ ਫੜੇ ਜਾਂਦੇ ਆ, ਔਰ ਕਈ ਕਹਿ ਸਕਦੇ ਵੀ ਕਈ ਵਾਰੀ ਐਸੇ ਵੀ ਮਾਮਲੇ ਦੇਖਣ 'ਚ ਆਏ ਆ ਜਿਹਦੇ 'ਚ ਸ਼ਾਇਦ ਤਸਕਰਾਂ ਦੀ ਬਜਾਏ ਕੋਈ ਹੋਰ ਹੀ ਫੜ ਲਿੱਤੇ ਗਏ, ਤਾਂ ਪੁਲਿਸ ਨੂੰ ਆਪਣੇ ਇਸ ਸਮੀਖਿਆ ਕਰਨ ਦੀ ਲੋੜ ਹੈ ਅਤੇ ਸਰਕਾਰ ਨੂੰ ਵੀ ਇਸ ਆਪਣੇ ਅਭਿਆਨ ਦੇ ਵਿੱਚ ਸਮੀਖਿਆ ਕਰਨ ਦੀ ਲੋੜ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਤਸਕਰ ਨੇ, ਵੱਡੇ ਤਸਕਰ ਨੇ, ਮਗਰਮੱਛ ਨੇ ਜਿਹੜੇ, ਉਹਨਾਂ ਨੂੰ ਗ੍ਰਿਫਤਾਰੀਆਂ ਕੀਤੀਆਂ ਜਾਣ। ਅਤੇ ਇਸ ਤੋਂ ਇਲਾਵਾ ਗੱਲ ਕਰ ਰਹੇ ਸੀ ਜਗਦੀਸ਼ ਜੀ, ਸਰਕਾਰ ਨੇ ਘਰ ਘਰ ਨੌਕਰੀ ਔਰ ਕਿਸਾਨਾਂ ਦੇ ਕਰਜ਼ ਮਾਫੀ ਦੀ ਵੀ ਗੱਲ ਕੀਤੀ ਹੈ, ਤਾਂ ਉਹ ਕਿਸਾਨਾਂ ਦੇ ਕਰਜ਼ ਮਾਫ ਹੋਏ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਲੇਕਿਨ 2-2 ਲੱਖ ਰੁਪਏ ਦੇ ਕਰਜ਼ ਮਾਫ ਹੋਏ ਹੈ। ਹਜੇ ਲਗਭਗ ਦੱਸਿਆ ਜਾ ਰਿਹਾ ਕਿ ਲਗਭਗ 10,000 ਕਰੋੜ ਦਾ ਕਰਜ਼ਾ ਕਿਸਾਨਾਂ 'ਤੇ ਪੰਜਾਬ ਦਾ ਹੈਗਾ, ਜਿਨ੍ਹਾਂ ਨੂੰ ਮਤਲਬ ਲਾਉਣ ਦੀ ਲੋੜ ਹੈ, ਔਰ ਉਹਦੇ 'ਚ ਸਰਕਾਰ ਨੇ ਫਿਲਹਾਲ ਇਸ ਆਪਣੇ ਬਜਟ ਦੇ ਵਿੱਚ ਜਿਹੜਾ ਇਸ ਸਾਲ ਪ੍ਰਸਤੁਤ ਕੀਤਾ ਇਹਨਾਂ ਨੇ 2,000 ਕਰੋੜ ਦਾ ਇਹਨਾਂ ਨੇ ਬਜਟ ਰੱਖਿਆ ਜਿਹੜਾ ਕਿ ਕਿਸਾਨਾਂ ਦੇ ਕਰਜ਼ ਨੂੰ ਮਾਫ਼ ਕਰਨਾ। ਠੀਕ ਹੈ, ਇਹ ਕਰਜ਼ ਮਾਫ਼ ਕਰ ਰਹੀ ਸਰਕਾਰ, ਲੇਕਿਨ ਮੈਂ ਸਮਝਦਾ ਕਿ ਇਹ ਜਿਸ ਤਰ੍ਹਾਂ ਨਾਲ ਪੰਜਾਬ ਦੇ ਕਿਸਾਨਾਂ 'ਤੇ ਔਰ ਜਿਸ ਤਰ੍ਹਾਂ ਦੇ ਮੌਸਮ ਦੇ ਹਾਲਾਤ ਰਹਿੰਦੇ ਆ, ਕਿਸਾਨਾਂ ਨੂੰ ਜਿਹੜੀ ਪ੍ਰੋਬਲਮਸ ਰਹਿੰਦੀਆਂ, ਕਦੇ ਹੜ੍ਹ ਆ ਗਏ, ਕਦੇ ਤੂਫਾਨ ਆ ਗਏ, ਉਹਨਾਂ ਨੂੰ ਦੇਖਦੇ ਹੋਏ ਜੋ ਸਮੱਸਿਆਵਾਂ ਬਣੀਆਂ ਹੋਈਆਂ, ਪੰਜਾਬ ਦੇ ਕਿਸਾਨਾਂ ਨੂੰ ਹੋਰ ਮਦਦ ਦੀ ਲੋੜ ਹੈ ਔਰ ਜੋ ਉਹਨਾਂ ਦਾ ਕਰਜ਼ ਹੈ ਉਹ ਪੂਰੀ ਤਰ੍ਹਾਂ ਮਾਫ਼ ਕਰਨ ਦੀ ਲੋੜ ਹੈ। ਹੁਣ ਤੱਕ ਜੋ ਕਰਜ਼ ਮਾਫ਼ ਕੀਤਾ ਗਿਆ ਉਹ ਊਂਟ ਦੇ ਮੂੰਹ ਦੇ ਵਿੱਚ ਜੀਰੇ ਦੇ ਸਮਾਨ ਹੈ, ਭਾਵ ਕਿ ਹੋਰ ਕਰਜ਼ ਮਾਫ਼ ਕਰਨ ਦੀ ਲੋੜ ਹੈ। ਇਸ ਤੋਂ ਇਲਾਵਾ ਜਿਹੜੀ ਨੌਕਰੀ ਦੀ ਗੱਲ ਆ, ਉਹ ਵੀ ਸਰਕਾਰ ਹਜੇ ਘਰ ਘਰ ਨੌਕਰੀ ਨਹੀਂ ਦੇ ਸਕੀ ਹੈ, ਅਤੇ ਜਿਹੜੀ ਦਿੱਤੀਆਂ ਵੀ ਗਈਆਂ ਨੇ ਉਹ ਪ੍ਰਾਈਵੇਟ ਫੈਕਟਰੀਆਂ ਦੇ ਵਿੱਚ ਮੁੰਡੇ ਲਾਏ ਗਏ ਨੇ ਜਿਨ੍ਹਾਂ ਦੀ ਤਨਖਾਹ ਬੜੀ ਥੋੜ੍ਹੀ ਹੁੰਦੀ ਹੈ, ਔਰ ਜੋ ਘਰ ਚਲਾਉਣ ਦੇ ਵਿੱਚ ਮੈਂ ਸਮਝਦਾ ਕਿ ਬਹੁਤ ਜ਼ਿਆਦਾ ਮਾਫਕ ਨਹੀਂ ਰਹਿੰਦੀ ਹੈ ਜੀ। ਤਾਂ ਸਰਕਾਰ ਡਿਵੈਲਪਮੈਂਟ ਦੇ ਮਾਮਲੇ 'ਚ ਵੀ ਘਿਰਦੀ ਪਈ ਹੈ। ਪੰਜਾਬ ਦੇ ਵਿੱਚ ਜਿਹੜੀ ਡਿਵੈਲਪਮੈਂਟ ਸੀ ਉਹ ਨਾ ਦੇ ਬਰਾਬਰ ਹੈ, ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਜਗਦੀਸ਼ ਜੀ, ਪੰਥਕ ਮੁੱਦੇ ਦੀ ਗੱਲ ਕਰ ਲਈਏ ਤਾਂ ਬਰਗਾੜੀ ਕਾਂਡ ਦਾ ਜਿਹੜਾ ਸਭ ਤੋਂ ਵੱਡਾ ਪੰਜਾਬ ਦੇ 'ਚ ਮਾਮਲਾ ਉੱਠਿਆ ਸੀ, ਜਿਹਦੇ 'ਚ ਸਰਕਾਰ ਚਲੀ ਗਈ ਸੀ ਸੁਖਬੀਰ ਬਾਦਲ ਅਤੇ ਪ੍ਰਕਾਸ਼ ਸਿੰਘ ਬਾਦਲ ਦੀ, ਉਹਦੇ ਵਿੱਚ ਵਾਅਦਾ ਕੀਤਾ ਸੀ ਕੈਪਟਨ ਅਮਰਿੰਦਰ ਸਿੰਘ ਨੇ ਕਿ ਅਸੀਂ ਬਰਗਾੜੀ ਕਾਂਡ ਦੇ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਸੁੱਟਾਂਗੇ। ਉਹ 3 ਸਾਲ ਬੀਤ ਗਏ ਹੈ, ਹਜੇ ਤੱਕ ਕੋਈ ਵੀ ਬਰਗਾੜੀ ਦਾ ਜਿਹੜਾ ਆਰੋਪੀ ਹੈ ਕਾਂਡ ਦਾ, ਉਹ ਹਜੇ ਤੱਕ ਗ੍ਰਿਫਤਾਰ ਨਹੀਂ ਹੋਇਆ। ਸਰਕਾਰ ਨੇ ਪਹਿਲਾਂ ਇਹ ਇਨਕੁਆਇਰੀ CBI ਤੋਂ ਕਰਵਾਈ ਸੀ, CBI ਨੇ ਬਾਅਦ 'ਚ ਇਹਨੂੰ ਕਲੋਜ਼ਰ ਰਿਪੋਰਟ ਕਰਤੀ ਸੀਗੀ, ਔਰ ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਵਿੱਚ ਸਿੱਟ ਬਣਾ ਕੇ ਮੁੱਖ ਮੰਤਰੀ ਨੇ ਦੁਬਾਰਾ ਇਹ ਇਨਕੁਆਇਰੀ ਸ਼ੁਰੂ ਕਰਵਾਈ। ਹਜੇ ਉਹ ਇਨਕੁਆਇਰੀ ਸ਼ੁਰੂ ਵੀ ਨਹੀਂ ਹੋਈ ਸੀ ਕਿ ਫਿਰ CBI ਨੇ
ਜਿਹਨੂੰ ਕਹਿੰਦੇ ਰਿਵੀ ਪਟੀਸ਼ਨ ਲਾਤੀ ਹੈ, ਹੁਣ ਉੱਧਰੋਂ ਜਦੋਂ ਜਵਾਬ ਆਏਗਾ ਉਸ ਤੋਂ ਬਾਅਦ ਦੇਖਣਾ ਹੋਵੇ ਕਿ ਇਹ ਆਖਿਰਕਾਰ ਜਾਂਚ ਕੌਣ ਕਰੇਗਾ, CBI ਕਰੇਗੀ ਜਾਂ ਪੰਜਾਬ ਪੁਲਿਸ ਕਰੇਗੀ। ਇਹ ਵੀ ਇੱਕ ਬੜਾ ਵੱਡਾ ਮੁੱਦਾ ਹੈ ਫਿਲਹਾਲ। ਔਰ ਇਸ ਮੁੱਦੇ 'ਤੇ ਹਜੇ ਵੀ ਪੰਜਾਬ ਦੇ ਲੋਕ ਨਾਰਾਜ਼ ਨੇ ਕਿ ਬਰਗਾੜੀ ਕਾਂਡ ਦੇ ਆਰੋਪੀਆਂ ਨੂੰ ਹਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ, ਜਦਕਿ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਚਲੀ ਗਈ ਸੀਗੀ। ਔਰ ਇਸ ਨੂੰ ਲੈ ਕੇ ਜਿਹੜਾ ਪੰਜਾਬ 'ਚ ਰੋਸ ਹੈ, ਮੈਂ ਸਮਝਦਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਭਾਰੀ ਪੈ ਸਕਦਾ ਹੈ। ਹਾਲਾਂਕਿ ਸਰਕਾਰ ਆਪਣੇ ਤਰੀਕੇ ਤੋਂ ਸਾਰੇ ਮਾਮਲਿਆਂ ਨੂੰ ਨਜਿੱਠਣ ਦੀ ਗੱਲ ਕਰ ਰਹੀ ਹੈ। ਸਰਕਾਰ ਵਾਰ ਵਾਰ ਕਹਿ ਰਹੀ ਕਿ ਅਸੀਂ ਇਸ ਮਾਮਲੇ 'ਚ ਫਿਰ ਇਨਕੁਆਇਰੀ ਕਰਾ ਰਹੇ ਹੈ, ਪਰ ਉਹ ਇਹ ਵੀ ਆਰੋਪ ਲਾਉਂਦੇ ਹੈ ਕਿ ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਬਾਦਲ ਇਹ ਆਪਣੀ ਸੈਂਟਰ ਗੌਰਮੈਂਟ 'ਚ ਭਾਗੀਦਾਰ ਨੇ, ਇਸ ਕਰਕੇ ਇਹ ਮਾਮਲੇ ਨੂੰ CBI ਜਿਹੜੀ ਜਾਂਚ ਹੈ ਜਾਂ ਜਿਹੜੀ ਇਨਕੁਆਇਰੀ ਦੇ ਮਾਮਲੇ ਨੂੰ ਵਾਰ ਵਾਰ ਅਸਰ ਦੇ ਕਰ ਰਹੇ ਨੇ, ਜਿਹਦੇ ਕਰਕੇ ਇਨਕੁਆਇਰੀ ਸਹੀ ਦਿਸ਼ਾ 'ਚ ਨਹੀਂ ਜਾ ਪਾ ਰਹੀ ਹੈ ਜੀ। ਤੋ ਜਗਦੀਸ਼ ਜੀ, ਸਾਰੇ ਮਾਮਲੇ 'ਤੇ ਆਪਾਂ ਗੱਲ ਕਰੀਏ ਤਾਂ ਸਰਕਾਰ ਕਈ ਮਾਮਲੇ 'ਚ ਅੱਜ ਘਿਰੀ ਫਿਰਦੀ ਹੈ। ਨੌਕਰੀ ਦਾ ਮਸਲਾ ਹੋਵੇ, ਕਿਸਾਨਾਂ ਦੇ ਕਰਜ਼ ਮਾਫੀ ਦੀ ਗੱਲ, ਔਰ ਪੰਜਾਬ ਦੇ ਵਿੱਚ ਨਵੀਂ ਡਿਵੈਲਪਮੈਂਟ ਇੰਡਸਟਰੀ ਨੂੰ ਅੱਗੇ ਵਧਾਉਣ ਦੀ ਗੱਲ ਕਰੀਏ, ਕੋਈ ਫਿਲਹਾਲ ਕੈਪੀਟਲ ਨਿਵੇਸ਼ ਦੀ ਗੱਲ ਕਰੀਏ ਤਾਂ ਉਹ ਵੀ ਕੋਈ ਬਹੁਤਾ ਨਹੀਂ ਆਇਆ। ਤੋ ਸਰਕਾਰ ਹਜੇ ਮੈਂ ਸਮਝਦਾ ਕਿ ਸਰਕਾਰ ਦੇ 3 ਸਾਲ ਬੀਤ ਚੁੱਕੇ ਔਰ ਹੁਣ 1.5 ਸਾਲ ਸਰਕਾਰ ਕੋਲ ਪਿਆ, ਕਹਿੰਦਾ ਸਰਕਾਰ ਕੋਲ 2 ਸਾਲ ਪਏ ਆ, ਪਰ ਡਿਵੈਲਪਮੈਂਟ ਨੂੰ ਜ਼ਿਆਦਾ ਸਮਾਂ ਨਹੀਂ ਪਿਆ। ਤਾਂ ਸਰਕਾਰ ਨੂੰ ਮੈਨੂੰ ਲੱਗਦਾ ਕਿ ਬਹੁਤ ਫੌਰੀ ਤੌਰ 'ਤੇ ਕੰਮ ਕਰਨ ਦੀ ਲੋੜ ਹੈ, ਜਿਹਦੇ ਕਰਕੇ ਲੋਕਾਂ ਨੂੰ ਲੋਕ ਖੁਸ਼ਹਾਲ ਹੋ ਸਕਣ, ਉਹਨਾਂ ਨੂੰ ਸੁਵਿਧਾਵਾਂ ਮਿਲ ਸਕਣ। ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਹੁਣ ਜਿਹੜੇ ਕਾਂਗਰਸ ਦੇ MLA ਨੇ, ਉਹ ਖਾਸ ਤੌਰ 'ਤੇ ਪ੍ਰਤਾਪ ਸਿੰਘ ਬਾਜਵਾ ਜਿਹੜੇ ਰਾਜ ਸਭਾ ਦੇ ਮੈਂਬਰ ਨੇ, ਸ਼ਮਸ਼ੇਰ ਸਿੰਘ ਦੂਲੋ ਨੇ ਔਰ ਹੋਰ ਵੀ ਕੋਈ ਪੰਜਾਬ ਦੇ ਜਿਹੜੇ ਵਿਧਾਇਕ ਨੇ ਔਰ MP ਰਵਨੀਤ ਸਿੰਘ ਬਿੱਟੂ, ਸਰਕਾਰ ਦੇ ਸਵਾਲ ਚੱਕ ਚੁੱਕੇ ਹੈ, ਖਾਸ ਤੌਰ 'ਤੇ ਡਿਵੈਲਪਮੈਂਟ ਨੂੰ ਲੈ ਕੇ, ਬਰਗਾੜੀ ਕਾਂਡ ਨੂੰ ਲੈ ਕੇ, ਇੱਦਾਂ ਦੇ ਐਸੇ ਕਈ ਵੱਡੇ ਮਸਲੇ ਜਿਹੜੇ ਪਏ ਹੈ। ਲੋਕਾਂ ਨੂੰ ਉਡੀਕ ਹੈ ਕਿ ਕਦ ਸਰਕਾਰ ਇਹ ਫੈਸਲਾ ਕਰੇਗੀ, ਡਿਵੈਲਪਮੈਂਟ ਵੀ ਕਿਤੇ ਕੋਈ ਹੋ ਨਹੀਂ ਰਹੀ, ਤਾਂ ਇਸ ਲਈ ਸਰਕਾਰ ਨੂੰ ਹੁਣ ਆ 1.5-2 ਸਾਲ ਜਿਹੜੇ ਬਚੇ ਹੈ ਇਹਦੇ 'ਚ ਖਿੱਚ ਕੇ ਜਿਹਨੂੰ ਕਹਿ ਸਕਦੇ ਵਿਕਾਸ ਕਰਨ ਦੀ ਲੋੜ ਹੈ। ਨਹੀਂ ਤਾਂ ਕਾਂਗਰਸ ਪਾਰਟੀ ਦੇ ਜਿਹੜੇ MLAs ਨੇ ਜਾਂ ਵੱਡੇ ਲੀਡਰਸ ਨੇ, ਬਾਜਵਾ ਵਰਗੇ, ਉਹ ਵਾਰ ਵਾਰ ਕਹਿ ਰਹੇ ਹੈ ਕਿ ਅਗਰ ਸਰਕਾਰ ਨੇ ਡਿਵੈਲਪਮੈਂਟ ਨਹੀਂ ਕੀਤੀ ਜਾਂ ਬਰਗਾੜੀ ਕਾਂਡ ਦੇ ਅਕਿਊਜ਼ਡ ਜਿਹੜੇ ਆਰੋਪੀ ਨੇ ਗ੍ਰਿਫਤਾਰ ਨਾ ਕੀਤੇ, ਤਾਂ ਅਸੀਂ ਕਿਹੜੇ ਮੂੰਹ ਤੋਂ ਜਾ ਕੇ ਵੋਟਾਂ ਮੰਗਾਂਗੇ ਲੋਕਾਂ ਤੋਂ, ਔਰ ਸਾਨੂੰ ਲੋਕਾਂ ਕੋਲ ਜਾਣਾ ਮੁਸ਼ਕਲ ਹੋ ਜਾਏਗਾ। ਤੋ ਅੱਜ ਕੈਪਟਨ ਅਮਰਿੰਦਰ ਸਿੰਘ ਜਨਮ ਦਿਨ ਮਨਾ ਰਹੇ ਨੇ, ਮੈਨੂੰ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਸਾਰੀਆਂ ਗੱਲਾਂ 'ਤੇ ਸਮੀਖਿਆ ਕਰਕੇ ਪੰਜਾਬ ਦੀ ਜਿਹੜੀ ਡਿਵੈਲਪਮੈਂਟ ਹੈ ਉਹਦੇ ਵੱਲ ਤੇਜ਼ੀ ਨਾਲ ਕੰਮ ਕਰਨ ਦੀ ਲੋੜ ਹੈ, ਅਤੇ ਜਿਹੜੇ ਵੱਡੇ ਮੁੱਦੇ ਨੇ ਕਿਸਾਨੀ ਦੇ ਨੇ ਚਾਹੇ ਬਰਗਾੜੀ ਮਾਮਲੇ ਹੈ, ਇਹਨਾਂ ਨੂੰ ਨਿਪਟਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਹੁਣ ਪੰਜਾਬ ਦੇ ਵਿੱਚ ਜਿਹੜਾ ਚੋਣਾਂ ਦਾ ਸਿਨੈਰੀਓ ਉਹ ਚੇਂਜ ਹੁੰਦਾ ਜਾ ਰਿਹਾ, ਕਿਉਂਕਿ ਇਸ ਵਾਰੀ ਜਿਹੜਾ ਪੰਜਾਬ ਦੇ ਵਿੱਚ ਇਲੈਕਸ਼ਨ ਜਿਹੜੀ ਹੋਊਗੀ ਉਹਦੇ 'ਚ ਕਾਂਗਰਸ, ਅਕਾਲੀ ਦਲ, BJP ਤੋਂ ਇਲਾਵਾ ਆਮ ਆਦਮੀ ਪਾਰਟੀ, ਅਕਾਲੀ ਦਲ ਟਕਸਾਲੀ, ਪੰਜਾਬ ਡੈਮੋਕ੍ਰੇਟਿਕ ਅਲਾਇੰਸ ਔਰ ਲੋਕ ਇਨਸਾਫ ਪਾਰਟੀ ਵਰਗੀਆਂ ਵੱਡੀਆਂ ਇਹ ਵੀ ਪਾਰਟੀਆਂ ਸਾਰੀਆਂ ਉਸ ਚੋਣ ਅਭਿਆਨ ਦੇ ਵਿੱਚ ਹੋਣਗੀਆਂ। ਤੋ ਸਰਕਾਰ ਨੂੰ ਸਾਰਾ ਕੁਝ ਅਗਰ ਜੇ ਚੋਣਾਂ 'ਚ ਕਾਮਯਾਬ ਹੋਣਾ ਤਾਂ ਸਰਕਾਰ ਨੂੰ ਲੋਕਾਂ ਦੇ ਹਿੱਤਾਂ ਦੀ ਧਿਆਨ ਰੱਖਣਾ ਪੈਣਾ, ਲੋਕਾਂ ਦੀ ਖੁਸ਼ਹਾਲੀ ਲਈ ਕੰਮ ਕਰਨਾ ਪੈਣਾ, ਡਿਵੈਲਪਮੈਂਟ ਕਰਾਉਣੀ ਪੈਣੀ ਹੈ, ਔਰ ਜੋ ਪੰਜਾਬ ਦੇ ਮੇਨ ਮੁੱਦੇ ਨੇ, ਏਜੰਡੇ ਨੇ, ਖਾਸ ਤੌਰ 'ਤੇ ਨਸ਼ੇ ਦੇ ਕਮਰ ਦੀ ਤੋੜਨ ਦੀ ਗੱਲ ਹੈ ਜਿੱਥੇ ਤੱਕ, ਔਰ ਕਿਸਾਨਾਂ ਦੇ ਕਰਜ਼ ਮਾਫੀ ਦੀ ਗੱਲ ਹੈ, ਔਰ ਸਾਡੇ ਪੰਜਾਬ ਦੇ ਮੁੰਡਿਆਂ ਨੂੰ ਨੌਕਰੀ ਦੇਣ ਦੀ ਗੱਲ ਹੈ, ਸਰਕਾਰੀ ਨੌਕਰੀ, ਇਹ ਸਾਰੇ ਮੁੱਦਿਆਂ 'ਤੇ ਕੰਮ ਕਰਨਾ ਪਏਗਾ ਸਰਕਾਰ ਨੂੰ। ਨਹੀਂ ਤਾਂ ਇਹ ਗੱਲ 2 ਰਾਏ ਕੋਈ ਨਹੀਂ ਹੈਗੀ ਕਿ ਪੰਜਾਬ ਦੇ ਵਿੱਚ ਫਿਰ ਲੋਕ ਬਦਲਾਵ ਦੇ ਮੂਡ 'ਚ ਆ ਜਾਣਗੇ, ਤਾਂ ਸਰਕਾਰ ਕੋਲ ਟਾਈਮ ਪਿਆ, ਕੈਪਟਨ ਸਾਹਿਬ ਪੰਜਾਬ ਦੇ ਵੱਡੇ ਲੀਡਰ ਨੇ ਔਰ ਉਹਨਾਂ ਨੂੰ ਪਾਣੀਆਂ ਦਾ ਹਿੱਤਾਂ ਦਾ ਰਾਜਾ ਕਿਹਾ ਜਾਂਦਾ ਕਿ ਪੰਜਾਬ ਦੇ ਪਾਣੀਆਂ ਨੂੰ ਬਚਾਇਆ ਉਹਨਾਂ ਨੇ, ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਇਸ ਗੱਲ ਵੱਲ ਸੋਚਣਾ ਪੈਣਾ ਔਰ ਇਹਦੇ 'ਚ ਫੌਰੀ ਤੌਰ 'ਤੇ ਕੋਈ ਨਾ ਕੋਈ ਕੰਮ ਕਰਨ ਦੀ ਲੋੜ ਹੈ ਜੀ। ਮੋਹਰਾ ਸਾਹਿਬ, ਪੰਜਾਬ ਦੇ ਵਿੱਚ ਤਾਂ ਕਾਂਗਰਸ ਦੀ ਫੋਟੋ ਸਾਰਿਆਂ ਦੇ ਸਾਹਮਣੇ ਆ ਗਈ, ਪੰਜਾਬ ਦੇ ਵਿੱਚ ਜਿਹੜਾ ਅਲੱਗ ਅਲੱਗ ਧਿਰ ਬਣੇ ਹੋਏ ਨੇ ਉਹ ਸਾਰਿਆਂ ਦੇ ਸਾਹਮਣੇ ਆ। ਹੁਣ ਦੂਜੇ ਸੂਬਿਆਂ ਦੇ ਵਿੱਚ ਜਿੱਥੇ ਕਾਂਗਰਸ ਦੀਆਂ ਸਰਕਾਰਾਂ ਨੇ ਉੱਥੇ ਵੀ ਫੋਟੋ ਸਾਹਮਣੇ ਆਉਣੀ ਸ਼ੁਰੂ ਹੋ ਗਈ ਹੈ। ਜੋਤੀ ਰਾਦਿਤਿਆ ਸਿੰਧਿਆ ਜਿਹੜੇ ਕਾਂਗਰਸ ਦੇ ਵੱਡੇ ਆਗੂ MP ਦੇ ਵਿੱਚ, ਉਹਨਾਂ ਨੇ ਸਰਕਾਰ 'ਚੋਂ ਅਸਤੀਫਾ ਦੇ ਦਿੱਤਾ, ਕਾਂਗਰਸ ਪਾਰਟੀ 'ਚੋਂ ਵੀ ਅਸਤੀਫਾ ਦੇ ਦਿੱਤਾ, ਅਤੇ ਹੁਣ ਸੁਣਨ ਵਿੱਚ ਆ ਰਿਹਾ, ਕੱਲ੍ਹ ਦੀਆਂ ਖਬਰਾਂ ਵੀ ਚੱਲ ਰਹੀਆਂ ਨੇ ਕਿ 20 ਤੋਂ ਜ਼ਿਆਦਾ ਜਿਹੜੇ ਵਿਧਾਇਕ ਨੇ ਉਹ ਉਹਨਾਂ ਦੇ ਸਮਰਥਕ ਦੇ ਵਿੱਚ ਅਸਤੀਫਾ ਦੇ ਗਏ। ਦੂਜੇ ਪਾਸੇ ਕਾਂਗਰਸ ਦੇ ਆਗੂਆਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਕੁਝ ਕੁ ਜਿਹੜੇ ਵਿਧਾਇਕ ਆ ਉਹ ਵਾਪਸ ਕਾਂਗਰਸ ਦੇ ਸਮਰਥਨ ਦੇ ਵਿੱਚ ਆ ਗਏ ਨੇ, ਸੰਕਟ ਗਹਿਰਾ ਹੋ ਗਿਆ। 95 ਦੇ ਕਰੀਬ ਕਾਂਗਰਸ ਦੇ ਜਿਹੜੇ MLA ਨੇ ਉਹਨਾਂ ਨੂੰ ਰਾਜਸਥਾਨ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਤਾਂ ਕਿ ਕੋਈ BJP ਵੱਲ ਨਾ ਚਲਾ ਜਾਵੇ ਜਿਹੜਾ MLA ਆ ਕਾਂਗਰਸ ਦਾ। ਇਸ ਸੰਕਟ ਨੂੰ ਕਿਵੇਂ ਦੇਖਦੇ ਹੋ, ਅਤੇ ਸੈਂਟਰ ਦੇ ਵਿੱਚ ਜਿਹੜੀ ਕਾਂਗਰਸ ਦੀ ਵੱਡੀ ਲੀਡਰਸ਼ਿਪ ਹੈ ਕਿ ਉਹਦੇ 'ਤੇ ਵੀ ਕੋਈ ਸੰਕਟ ਆ ਗਿਆ, ਕਾਂਗਰਸ ਦੀ ਵਰਤਮਾਨ ਸਥਿਤੀ ਨੂੰ ਕਿਵੇਂ ਦੇਖਦੇ ਹੋ ਸੰਕਟ ਦੇ ਇਸ ਦੌਰ ਦੇ ਵਿੱਚ? ਦੇਖੋ ਜਗਦੀਸ਼ ਜੀ, ਰਾਹੁਲ ਗਾਂਧੀ ਜਦੋਂ ਨਵੇਂ ਪ੍ਰੈਜ਼ੀਡੈਂਟ ਬਣੇ ਸੀ ਕਾਂਗਰਸ ਦੇ, ਉਸ ਟਾਈਮ
ਜੋਤੀ ਰਾਦੇ ਸਿੰਧੀਆ ਸਮੇਤ ਜਿਹੜੀ ਯੂਥ ਦੀ ਲੀਡਰਸ਼ਿਪ ਸੀ ਪੂਰੇ ਆਲ ਇੰਡੀਆ ਲੈਵਲ 'ਤੇ ਉਹ ਰਾਹੁਲ ਗਾਂਧੀ ਨਾਲ ਜੁੜ ਗਈ ਸੀਗੀ। ਲੇਕਿਨ ਰਾਹੁਲ ਗਾਂਧੀ ਨੇ ਜਦੋਂ ਲੋਕ ਸਭਾ ਚੋਣਾਂ ਹਾਰਿਆ ਤਾਂ ਪਾਰਟੀ ਦੀ ਜ਼ਿੰਮੇਵਾਰੀ ਛੱਡ ਕੇ ਭੱਜ ਗਏ ਉਹ। ਔਰ ਉਸਦਾ ਕਾਰਨ ਇਹ ਹੈ ਕਿ ਜਿਹੜੀ ਉਹਨਾਂ ਨਾਲ ਲੌਬੀ ਜੁੜੀ ਸੀ, ਚਾਹੇ ਚਾਹੇ ਉਹ ਜੋਤੀ ਰਾਦੇ ਸਿੰਧੀਆ ਹੋਣ, ਮਾਫ਼ ਕਰਨਾ, ਜਾਂ ਸਚਿਨ ਪਾਇਲਟ ਹੋਣ, ਨਵਜੋਤ ਸਿੰਘ ਸਿੱਧੂ ਹੋਣ, ਜਾਂ ਹੋਰ ਯੂਥ ਆਗੂ ਜਿਹੜੇ ਵੀ ਨੇ, ਉਹਨਾਂ ਦਾ ਅੱਜ ਭਵਿੱਖ ਜਿਹੜਾ ਡਗਮਗਾ ਗਿਆ। ਔਰ ਰਾਹੁਲ ਗਾਂਧੀ ਨੇ ਜਦੋਂ ਪਾਰਟੀ ਸੰਕਟ 'ਚ ਸੀ ਉਹਨੂੰ ਉਭਾਰਨ ਦੀ ਬਜਾਏ ਉਹ ਜਦੋਂ ਉਹਨਾਂ ਨੇ ਪਾਰਟੀ ਛੱਡਤੀ ਤਾਂ ਉਹਦੇ ਨਾਲ ਇਹ ਸਮੱਸਿਆ ਵੱਧ ਗਈ ਹੈ। ਹੁਣ ਜੋਤੀ ਰਾਦੀ ਜਿਹੜੇ ਯੂਥ ਆਈਕੋਨ ਸੀਗੇ ਉੱਥੇ ਦੇ MP ਦੇ, ਉਹ ਵੀ ਇਹਨਾਂ ਨੂੰ ਛੱਡ ਗਏ ਨੇ। ਔਰ ਮੈਨੂੰ ਲੱਗਦਾ ਜਿਸ ਤਰ੍ਹਾਂ ਕਾਂਗਰਸ ਅੱਜ ਜਿੱਦਾਂ ਦੇ ਹਾਲਾਤ 'ਚ ਹੈ, ਉਹਨਾਂ ਦੇ ਕਈ ਵੱਡੇ ਲੀਡਰ ਪਾਰਟੀਆਂ ਛੱਡ ਕੇ ਦੂਸਰੇ ਪਾਸੇ ਵੱਲ ਵੀ ਜਾ ਸਕਦੇ ਆ। ਔਰ ਕਾਂਗਰਸ ਦੇ ਜਿਹਨੂੰ ਕਹਿ ਸਕਦੇ ਕਿ ਉਹਦੇ ਜਨਮ 'ਤੇ ਵੀ ਅੱਜ ਦੇ ਟਾਈਮ ਜਿਹਨੂੰ ਕਹਿ ਸਕਦੇ ਤੁਸੀਂ ਵੀ ਸੰਕਟ ਦੇ ਬਾਦਲ ਛਾ ਗਏ ਨੇ। ਔਰ ਅਗਰ ਕਾਂਗਰਸ ਇਸ ਮੁਕਾਬਲੇ ਨੂੰ ਜਾਂ ਫਾਈਟ ਬਰਕਰਾਰ ਰੱਖਣ ਨੂੰ ਅਗਰ ਜ਼ਿੰਦਾ ਰਹਿਣਾ ਚਾਹੁੰਦੀ ਹੈ ਔਰ ਅੱਗੇ ਪ੍ਰਦੇਸ਼ਾਂ ਵਿੱਚ ਸਰਕਾਰਾਂ ਬਣਾਉਣਾ ਚਾਹੁੰਦੀ ਹੈ, ਲੋਕ ਸਭਾ ਜਿੱਤਣਾ ਚਾਹੁੰਦੀ ਹੈ, ਤਾਂ ਰਾਹੁਲ ਗਾਂਧੀ ਜਾਂ ਪ੍ਰਿਯੰਕਾ ਗਾਂਧੀ ਨੂੰ ਪਾਰਟੀ ਦੀ ਕਮਾਨ ਸੰਭਾਲ ਕੇ ਜਿੰਨੇ ਵੀ ਨਵੇਂ ਯੂਥ ਲੀਡਰ ਨੇ ਜਿਹੜੇ MP ਨੇ ਉਹਨਾਂ ਨੂੰ ਪਾਰਟੀ ਦੀ ਬਾਗਡੋਰ ਸੰਭਾਲਣੀ ਦੇਣੀ ਚਾਹੀਦੀ ਹੈ। ਔਰ ਖਾਸ ਤੌਰ 'ਤੇ ਜਿਹੜੀਆਂ ਸਟੇਟਾਂ ਨੇ ਉੱਥੇ ਦੇ ਜਿਹੜੇ ਨਵੇਂ ਯੂਥ ਲੀਡਰ ਨੇ ਜਿਨ੍ਹਾਂ ਦਾ ਵੱਡਾ ਜਨਾਧਾਰ ਹੈ, ਜ਼ਮੀਨ ਤੋਂ ਉੱਠ ਕੇ ਆਏ ਨੇ, ਪਾਰਟੀ ਨੂੰ ਉਹਨਾਂ ਨੂੰ ਅੱਗੇ ਲਾਉਣਾ ਚਾਹੀਦਾ, ਨਾ ਕਿ ਉਹ ਲੀਡਰਾਂ ਨੂੰ ਜਿਹੜੇ AC ਰੂਮ 'ਚ ਬੈਠਦੇ ਹੈ। AC ਰੂਮ ਵਾਲੇ ਜਿਹੜੇ ਲੀਡਰ ਨੇ ਜਾਂ ਜਿਨ੍ਹਾਂ ਦੇ ਬਾਪ ਦਾਦਾ, ਜਿਹਨੂੰ ਕਹਿ ਸਕਦੇ ਵੀ ਵਾਰ ਵਾਰ ਆਰੋਪ ਲੱਗਦਾ ਕਾਂਗਰਸ 'ਤੇ ਕਿ ਇਹ ਪਰਿਵਾਰਵਾਦ ਦੀ ਪਾਰਟੀ ਹੈ, ਅਗਰ ਪਰਿਵਾਰਵਾਦ ਦੇ ਵੀ ਲੋਕ ਪਾਰਟੀ 'ਚ ਹੈਗੇ ਤਾਂ ਕੋਈ ਬੁਰਾਈ ਨਹੀਂ, ਉਹਨਾਂ ਅਗਰ ਜੇ ਉਹਨਾਂ ਦੀ ਜ਼ਮੀਨ ਨਹੀਂ ਤਾਕਤ ਨਹੀਂ ਹੈਗੀ ਤਾਂ ਉਹਨਾਂ ਨੂੰ AC ਰੂਮ 'ਚ ਬਿਠਾ ਕੇ ਉਹਨਾਂ ਤੋਂ ਪੋਲਸੀਆਂ ਬਣਵਾਓ, ਨਾ ਕਿ ਉਹਨਾਂ ਦੇ ਕਹੇ 'ਤੇ ਚੱਲੋ, ਨਹੀਂ ਤਾਂ ਤੁਹਾਡੀ ਪਾਰਟੀ ਕਿਸੇ ਦੀ ਵੀ ਹੈ ਉਹ ਡੁੱਬ ਜਾਏਗੀ, ਉਹਨਾਂ ਨੂੰ ਚੱਲਣਾ ਮੁਸ਼ਕਿਲ ਹੋ ਜਾਏਗਾ। ਕਿਉਂਕਿ ਅੱਜ ਲੋਕ ਉਹ ਚਾਹੁੰਦੇ ਨੇ ਜਿਹੜੀ ਉਹਨਾਂ ਦੀ ਆਵਾਜ਼ ਬੁਲੰਦ ਕਰੇ, ਕਰਪਸ਼ਨ ਦੂਰ ਕਰੇ, ਲੋਕਾਂ ਲਈ ਰੋਜ਼ਗਾਰ, ਰੋਟੀ ਔਰ ਫੈਸਿਲਿਟੀ ਜਿਹੜੀ ਆ ਉਹਨਾਂ ਨੂੰ ਦੇ ਸਕੇ। ਐਸੇ ਲੀਡਰਾਂ ਦੀ ਹੀ ਅੱਜ ਲੋੜ ਹੈ। ਔਰ ਲੋਕਾਂ ਨੂੰ ਜ਼ਿਆਦਾ ਦੇਰ ਹੁਣ ਗੁੰਮਰਾਹ ਨਹੀਂ ਕੀਤਾ ਜਾ ਸਕਦਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਗਰ ਦੁਬਾਰਾ ਸੱਤਾ 'ਚ ਆਏ ਨੇ ਤਾਂ ਉਹਨਾਂ ਨੇ ਕਿਤੇ ਨਾ ਕਿਤੇ ਐਸੀ ਕਮਿਟਮੈਂਟ ਕੀਤੀਆਂ ਸੀ ਜਿਹੜੀ ਲੋਕਾਂ ਨੂੰ ਪੂਰੀਆਂ ਕੀਤੀਆਂ। ਤਾਂ ਜਗਦੀਸ਼ ਜੀ, BJP ਨੂੰ ਪਰਿਵਾਰਵਾਦ ਨੂੰ ਛੱਡ ਕੇ ਜਿਹੜੇ ਕਾਂਗਰਸ ਦੇ ਸਿਪਾਹੀ ਨੇ ਔਰ ਮਿਹਨਤੀ ਨੇ, ਜੁਝਾਰੂ ਨੇ, ਜਿਨ੍ਹਾਂ ਦੀ ਗਰਾਊਂਡ ਲੈਵਲ ਤੋਂ ਲੈ ਕੇ ਉੱਪਰ ਲੈਵਲ ਤੱਕ ਮਿਹਨਤ ਕੀਤੀ ਹੋਈ ਹੈ, ਐਸੇ ਵਰਕਰਾਂ ਨੂੰ ਅੱਗੇ ਲਿਆ ਕੇ ਅਲੱਗ ਅਲੱਗ ਸਟੇਟਾਂ ਦੇ ਪ੍ਰੈਜ਼ੀਡੈਂਟ ਲਾਉਣੇ ਚਾਹੀਦੇ ਹੈ ਔਰ ਜ਼ਮੀਨ ਦੇ ਉੱਠੇ ਹੋਏ ਕਾਰਜਕਰਤਾਵਾਂ ਨੂੰ ਬਾਗਡੋਰ ਦੇਣੀ ਚਾਹੀਦੀ ਹੈ, ਤਾਂ ਹੀ ਕਾਂਗਰਸ ਬਚ ਸਕਦੀ ਹੈ। ਨਹੀਂ ਤਾਂ ਕਾਂਗਰਸ ਮੁਕਤ ਜਿਹੜੀ ਹੈ, ਜਿਹੜਾ BJP ਨਾਰਾ ਲਾਉਂਦੀ ਰਹਿੰਦੀ ਹੈ ਕਿ ਜਿਹੜੀ ਕਾਂਗਰਸ ਮੁਕਤ ਦੇਸ਼ ਬਣਾਉਣਾ, ਉਹ ਸੁਪਨਾ ਸੱਚ ਹੋ ਜਾਏਗਾ। ਜੀ ਮੋਰਾ ਸਾਹਿਬ, ਅੱਜ ਦੀਆਂ ਪ੍ਰਮੁੱਖ ਸਿਆਸੀ ਖਬਰਾਂ 'ਤੇ ਆਪਣੇ ਵਿਚਾਰ ਰੱਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।